ਦੱਸਦੇ ਕਿ ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ ਐਕਟਰੈਸ ਰਸ਼ਮੀਕਾ ਮੰਦਾਨਾ ਦੀ ਫੇਕ ਵੀਡੀਓ ਬਣਾਉਣ ਵਾਲਾ ਮੁਲਜ਼ਮ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ। ਦੱਸਦੇ ਕਿ ਵੱਡੀ ਖਬਰ ਆ ਰਹੀ ਹੈ ਦਿੱਲੀ ਪੁਲਿਸ ਦੀ IFSO ਯੂਨਿਟ ਨੇ ਇਸ ਨੂੰ ਕਾਬੂ ਕੀਤਾ ਹੈ ਤੇ ਸ਼ਖਸ ਦਾ ਨਾਮ ਨਵੀਨ ਦੱਸਿਆ ਜਾ ਰਿਹਾ ਹੈ। ਤਾਂ ਦੱਸਦੇ ਕਿ ਇਸ ਵੱਲੋਂ ਇੱਕ ਫੇਕ ਵੀਡੀਓ ਬਣਾਈ ਗਈ ਸੀ ਰਸ਼ਮੀਕਾ ਮੰਦਾਨਾ ਦੀ, ਜਿਸ ਦੇ ਵਿੱਚ ਐਕਟਰੈਸ ਰਸ਼ਮੀਕਾ ਮੰਦਾਨਾ ਵਰਗੀ ਲੱਗਣ ਵਾਲੀ ਇੱਕ ਲੜਕੀ ਨਜ਼ਰ ਆ ਰਹੀ ਸੀ ਜੋ ਕਿ ਲਿਫਟ ਦੇ ਵਿੱਚ ਚੜ੍ਹੀ ਸੀ, ਜਿਸ ਦੇ ਕਿ ਡੀਪ ਨੈਕ ਡਰੈਸ ਪਾਈ ਸੀ, ਜਿਸ ਤੋਂ ਬਾਅਦ ਇਹ ਵੀਡੀਓ ਕਾਫੀ ਵਾਇਰਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਲੋਕਾਂ ਵੱਲੋਂ ਕਈ ਕਮੈਂਟ ਕੀਤੇ ਜਾਂਦੇ ਨੇ। ਇਸ ਸਪਸ਼ਟੀਕਰਨ ਵੀ ਰਸ਼ਮੀਕਾ ਮੰਦਾਨਾ ਵੱਲੋਂ ਕੀਤਾ ਗਿਆ ਸੀ ਤੇ ਉਹਨਾਂ ਨੇ ਇਸ ਤੇ ਦੁੱਖ ਵੀ ਪ੍ਰਗਟਾਇਆ ਸੀ, ਜਿਸ ਤੋਂ ਬਾਅਦ ਕਈ ਬਾਲੀਵੁੱਡ ਸੈਲੀਬ੍ਰਿਟੀਜ਼ ਨੇ ਇਸ ਵੀਡੀਓ ਦੀ ਨਿੰਦਾ ਕੀਤੀ ਸੀ। ਤਾਂ ਦੱਸ ਦਈਏ ਕਿ ਹੁਣ ਉਸ ਵੀਡੀਓ ਨੂੰ ਬਣਾਉਣ ਵਾਲੇ ਮੁਲਜ਼ਮ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ। ਮਿਲੀ ਜਾਣਕਾਰੀ ਅਨੁਸਾਰ ਸ਼ਖਸ ਦਾ ਨਾਮ ਨਵੀਨ ਸੀ ਜੋ ਕਿ ਆਂਧਰਾ ਪ੍ਰਦੇਸ਼ ਦੇ ਵਿੱਚ ਰਹਿੰਦਾ ਸੀ ਤੇ ਦਿੱਲੀ ਪੁਲਿਸ ਦੀ IFSO ਯੂਨਿਟ ਨੇ ਇਸ ਨੂੰ ਕਾਬੂ ਕੀਤਾ। ਤਾਂ ਦੱਸ ਦਈਏ ਕਿ ਇਸ ਵੱਲੋਂ ਇੱਕ ਡੀਪ ਫੇਕ ਵੀਡੀਓ ਬਣਾਈ ਗਈ ਸੀ ਜਿਸ ਦੇ ਵਿੱਚ ਹੂਬਹੂ ਰਸ਼ਮੀਕਾ ਮੰਦਾਨਾ ਵਰਗੀ ਲੱਗਣ ਵਾਲੀ ਲੜਕੀ ਦਿਖਾਈ ਦੇ ਰਹੀ ਸੀ, ਜਿਸ ਦੇ ਕਿ ਡੀਪ ਨੈਕ ਡਰੈਸ ਪਾਈ ਹੋਈ ਸੀ, ਜਿਸ ਤੋਂ ਬਾਅਦ ਇਹ ਵੀਡੀਓ ਕਾਫੀ ਵਾਇਰਲ ਹੋ ਜਾਂਦੀ ਹੈ। ਤਾਂ ਇਸ ਸੰਬੰਧੀ ਮਾਮਲਾ ਦਰਜ ਕਰਵਾਇਆ ਗਿਆ ਸੀ। ਲਗਾਤਾਰ ਇਸ ਮਾਮਲੇ ਨੂੰ ਲੈ ਕੇ ਦਿੱਲੀ ਪੁਲਿਸ ਜਾਂਚ ਕਰ ਰਹੀ ਸੀ ਤਾਂ ਉਹਨਾਂ ਨੂੰ ਹੁਣ ਇਸ ਸੰਬੰਧੀ ਵੱਡੀ ਕਾਮਯਾਬੀ ਹਾਸਲ ਹੋਈ ਹੈ। ਉਸ ਮੁਲਜ਼ਮ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਨੌਜਵਾਨ ਦਾ ਨਾਮ ਨਵੀਨ ਹੈ ਜਿਹੜਾ ਕਿ ਆਂਧਰਾ ਪ੍ਰਦੇਸ਼ ਦੇ ਵਿੱਚ ਰਹਿੰਦਾ ਸੀ। ਇਸ ਵੱਲੋਂ ਰਸ਼ਮੀਕਾ ਮੰਦਾਨਾ ਦੀ ਇੱਕ ਡੀਪ ਫੇਕ ਵੀਡੀਓ ਬਣਾਈ ਗਈ ਸੀ ਜਿਸ ਦੇ ਵਿੱਚ ਇੱਕ ਹੂਬਹੂ ਲੜਕੀ ਜੋ ਕਿ ਰਸ਼ਮੀਕਾ ਮੰਦਾਨਾ ਵਰਗੀ ਹੀ ਲੱਗ ਰਹੀ ਸੀ, ਇਸਨੇ ਐਡਿਟ ਕਰਕੇ ਉਸ ਵੀਡੀਓ ਨੂੰ ਉਸ ਤਰੀਕੇ ਦੇ ਨਾਲ ਬਣਾਇਆ, ਜਿਸ ਤੋਂ ਬਾਅਦ ਇਸ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ ਸੀ। ਇਸ ਸੰਬੰਧੀ ਐਕਟਰੈਸ ਰਸ਼ਮੀਕਾ ਮੰਦਾਨਾ ਨੇ ਵੀ ਟਿੱਪਣੀ ਕੀਤੀ ਸੀ ਤੇ ਕਈ ਹੋਰ ਬਾਲੀਵੁੱਡ ਸੈਲੀਬ੍ਰਿਟੀਜ਼ ਨੇ ਵੀ ਇਸ ਤੇ ਦੁੱਖ ਜਤਾਇਆ ਸੀ। ਤਾਂ ਦੱਸ ਦਈਏ ਕਿ ਹੁਣ ਉਸ ਨੌਜਵਾਨ ਨੂੰ ਕਾਬੂ ਕਰ ਲਿਆ ਹੈ। ਇਸਨੇ ਇੱਕ ਡੀਪ ਫੇਕ ਵੀਡੀਓ ਬਣਾਈ ਸੀ ਜਿਸ ਦੇ ਵਿੱਚ ਲਿਫਟ ਦੇ ਵਿੱਚ ਇੱਕ ਲੜਕੀ ਜੋ ਕਿ ਐਕਟਰੈਸ ਦੇ ਵਾਂਗ ਹੀ ਨਜ਼ਰ ਆ ਰਹੀ ਸੀ, ਉਸਦੇ ਡੀਪ ਨੈਕ ਇੱਕ ਡਰੈਸ ਪਾਈ ਹੋਈ ਸੀ, ਜਿਸ ਤੋਂ ਬਾਅਦ ਇਹ ਵੀਡੀਓ ਕਾਫੀ ਵਾਇਰਲ ਹੋ ਜਾਂਦੀ ਹੈ ਤੇ ਹੁਣ ਇਸ ਮੁਲਜ਼ਮ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਯੂਨਿਟ ਇਫਸੋ ਨੇ ਡੀਪ ਫੇਕ ਦਾ ਇੱਕ ਬਹੁਤ ਹੀ ਸੈਂਸੇਸ਼ਨਲ ਕੇਸ ਵਰਕਆਊਟ ਕੀਤਾ ਹੈ। ਇਹ ਕੇਸ DCW ਕੀ ਕੰਪਲੇਂਟ ਪੇ ਇਫਸੋ ਮੇ ਰਜਿਸਟਰ ਹੁਆ ਥਾ 10 ਨਵੰਬਰ 2023 ਕੋ ਅੰਡਰ ਸੈਕਸ਼ਨ 465, 469 ਆਫ IPC ਐਂਡ ਸੈਕਸ਼ਨ 66C ਐਂਡ 66E ਆਫ IT ਐਕਟ। ਇਸ ਕੇਸ ਮੇ ਹੁਆ ਯੇ ਥਾ ਕਿ ਇੱਕ ਬਹੁਤ ਹੀ ਨੋਟਡ ਇੰਡੀਅਨ ਫਿਲਮ ਇੰਡਸਟਰੀ ਕੀ ਐਕਟਰੈਸ ਹੈ, ਉਨਕਾ ਇੱਕ ਡੀਪ ਫੇਕ ਵੀਡੀਓ ਬਣਾਕਰ ਸੋਸ਼ਲ ਮੀਡੀਆ ਕੇ ਵੇਰੀਅਸ ਪਲੇਟਫਾਰਮ ਫੇਸਬੁੱਕ, ਇੰਸਟਾਗ੍ਰਾਮ ਵਗੈਰਾ ਪੇ ਉਸੇ ਸਰਕੂਲੇਟ ਔਰ ਵਾਇਰਲ ਕੀਆ ਗਿਆ ਥਾ। DCW ਕੀ ਕੰਪਲੇਂਟ ਪੇ ਹਮ ਲੋਗੋਂ ਨੇ ਯੇ ਮੁਕਦਮਾ ਦਰਜ ਕੀਆ ਔਰ ਇਸ ਮੁਕਦਮੇ ਕੋ ਜੋ ਟੈਕਨੀਕਲ ਐਨਾਲਿਸਿਸ ਹੈ ਉਸਕੋ ਕਰਨੇ ਮੇ ਕਾਫੀ ਮਿਹਨਤ ਕੀ ਗਈ। ਹਮਾਰੇ ਯਹਾਂ ਇਫਸੋ ਮੇ ਸਥਿਤ NCFL ਕੇ ਜੋ ACP ਸਾਹਿਬ ਹੈ ਵਿਜੇ ਗਹਿਲਾਵਤ, ਉਨਕੀ ਟੀਮ ਨੇ ਟੈਕਨੀਕਲ ਐਨਾਲਿਸਿਸ ਕੀਆ ਔਰ ਇਨਵੈਸਟੀਗੇਸ਼ਨ ਕੀ ਕਮਾਨ ਸੰਭਾਲੀ ਹਮਾਰੇ ਇੰਸਪੈਕਟਰ ਹੰਸਰਾਜ ਸਵਾਮੀ ਨੇ ਔਰ ਉਨਕਾ ਸੁਪਰਵਿਜ਼ਨ ਕਰ ਰਹੇ ਥੇ ਹਮਾਰੇ ACP ਸਾਹਿਬ ਮਨੋਜ ਕੁਮਾਰ ਜੀ। ਇਸ ਦੌਰਾਨ ਹਮਨੇ ਕਮ ਸੇ ਕਮ 500 ਸੇ ਜ਼ਿਆਦਾ ਸੋਸ਼ਲ ਮੀਡੀਆ ਕੇ ਅਕਾਊਂਟਸ ਕੋ ਉਸਕੋ ਹਮਨੇ ਵੈਰੀਫਾਈ ਕੀਆ, ਉਨਕੋ ਖੰਗਾਲਾ, ਦੇਖਾ 10 ਲੋਗੋਂ ਸੇ ਜ਼ਿਆਦਾ ਲੋਗੋਂ ਪੇ ਕੀ ਹਮਨੇ ਇਨਮੇ ਇਨਵੈਸਟੀਗੇਸ਼ਨ ਕੀ, ਉਨ੍ਹੇ ਇਨਵੈਸਟੀਗੇਸ਼ਨ ਕੇ ਲੀਏ ਇਫਸੋ ਮੇ ਬੁਲਾਇਆ ਗਿਆ। ਇਸਕੇ ਲੀਏ ਹਮਾਰੀ ਟੀਮੇ ਪਹਿਲੇ ਬਿਹਾਰ ਗਈ, ਪੰਜਾਬ ਗਈ, ਦਿੱਲੀ NCR ਮੇ, ਹਰਿਆਣਾ, ਰਾਜਸਥਾਨ ਵੀ ਗਈ, ਤੇਲੰਗਾਨਾ ਗਈ ਔਰ ਫਾਈਨਲੀ ਹਮਨੇ ਆਂਧਰ ਪ੍ਰਦੇਸ਼ ਸੇ ਜੋ ਮੁੱਖ ਆਰੋਪੀ ਹੈ ਨਵੀਨ ਐਮਾਨੀ ਨਵੀਨ ਈ ਨਵੀਨ ਇਨਕੋ ਹਮਨੇ ਆਂਧਰ ਪ੍ਰਦੇਸ਼ ਕੇ ਇਸਕੋ ਹਮਨੇ ਆਂਧਰ ਪ੍ਰਦੇਸ਼ ਕੇ ਗੁੰਟੂਰ ਜ਼ਿਲ੍ਹੇ ਸੇ ਅਰੈਸਟ ਕੀਆ ਹੈ ਔਰ ਇਸਕੇ ਪਾਸ ਸੇ ਹਮਨੇ ਮੋਬਾਈਲ ਫੋਨ, ਲੈਪਟਾਪ ਸਭ ਬਰਾਮਦ ਕੀਏ ਹੈ ਔਰ ਜਹਾਂ ਪੇ ਇਨਹੋਨੇ ਜੋ ਯੇ ਕ੍ਰੀਏਟ ਕੀਆ ਥਾ ਡੀਪ ਫੇਕ ਵੀਡੀਓ ਉਸਕੇ ਸਬੂਤ ਵੀ ਹਮੇ ਮਿਲੇ ਹੈ ਔਰ ਬਾਕੀ ਜੋ ਉਸਕੇ ਡਿਲੀਟਿਡ ਡਾਟਾ ਹੈ ਉਸਕੋ ਹਮ ਲੋਗ ਨਿਕਾਲ ਰਹੇ ਹੈ। ਹਮਾਰਾ ਐਕਿਊਜ਼ ਨਵੀਨ ਇੱਕ 24 ਸਾਲ ਕਾ ਲੜਕਾ ਹੈ ਜਿਸਨੇ BTECH ਕੀਆ ਹੈ ਇਲੈਕਟ੍ਰੋਨਿਕ ਐਂਡ ਕਮਿਊਨੀਕੇਸ਼ਨ ਮੇ ਚੇਨਈ ਸੇ। 2021 ਮੇ ਇਨਹੋਨੇ BTECH ਕੀਆ, ਉਸਕੇ ਬਾਅਦ ਇਨਹੋਨੇ ਕਈ ਤਰੀਕੇ ਕੇ ਜੋ ਡਿਜੀਟਲ ਮਾਰਕੀਟਿੰਗ ਹੈ ਔਰ ਉਸਕੇ ਇਨਹੋਨੇ ਕੋਰਸ ਕੀਏ ਹੈ ਫਰੋਮ ਗੂਗਲ ਗੈਰਾਜ। ਇਸਕੇ ਇਲਾਵਾ ਇਨਹੋਨੇ ਡਿਜੀਟਲ ਮੀਡੀਆ, ਫੋਟੋਸ਼ਾਪ, ਵੀਡੀਓ ਐਡੀਟਿੰਗ ਔਰ YouTube ਆਦਿ ਪੇ जो ओपन सोर्सेस हैं उससे कई कोर्स किए हैं। ये जो नोटेड हमारी विक्टिम है उनका फैन पेज चलाते थे और उनके जैसे दो और नोटेड पर्सनैलिटी हैं साउथ इंडिया के, एक एक्ट्रेस हैं, एक अदरवाइज नोटेड पर्सनैलिटी हैं, उनका फैन पेज चलाते थे। टोटल 3 लोगों का फैन पेज चलाते थे। इन्होंने जो पूछताछ में आरोपी ने बताया है
कि उसने देखा कि जो उसके साथी लोग जो सोशल मीडिया पे एक्टिव हैं उनके फॉलोअर्स बहुत तेजी से बढ़ रहे हैं। जब से ये मेटा ने ये मोनिटाइज किया है व्यूइंग को, तो सभी जो ये लोग डिजिटल प्लेटफॉर्म पे काम करते हैं मोनिटाइजेशन से उनका आय का एक स्रोत बन गया है। तो उसको लगा कि अगर मेरे भी ये फॉलोअर बढ़ जाएंगे तो मुझे भी मेटा से आय होने लगेगी। तो उसने देखा जो इसके साथी लोग चला रहे हैं उनमें से कुछ लोगों ने वीडियो एडिट करके डाले हैं जिससे उनके फॉलोअर जल्दी जल्दी बढ़ रहे हैं। ये लगभग 1.5-2 साल से पेज चला रहा था, उसके बाद भी इसके फॉलोअर लगभग 90,000 थे। तो जल्दी से फॉलोअर बढ़ाने के लिए उसने इस वीडियो को बनाने के पहले यूट्यूब के एक पर्टिकुलर चैनल से एक कोर्स किया, उससे समझा, फिर उस कोर्स को फॉलो करते हुए इस पर्टिकुलर वीडियो को बनाया। ये जो डीप फेक के पहले का जो ओरिजिनल वीडियो है, एक ब्रिटिश इंडियन लड़की उन्होंने ये अपना अपलोड किया था 9 अक्टूबर 2023 को। हमारे मुख्य आरोपी ने 12 अक्टूबर 2023 को उसका डीप फेक वीडियो बनाया और 13 अक्टूबर 2023 को इसे पोस्ट किया। अभी तक की जो हमारी इन्वेस्टिगेशन है उसमें यही लग रहा है कि वो मोनेटाइजेशन के जरिए ज्यादा पैसे कमाना चाहता था और इसलिए वो अपना फॉलोअर बढ़ाना चाह रहा था, और बाकी इन्वेस्टिगेशन हम लोग कर रहे हैं। अगर और कोई नई चीज आएगी तो उसको हम लोग साझा करेंगे। अभी तक जो हमारे संज्ञान में आया है इसने एक ही डीप फेक वीडियो बनाया है, प्लस अभी इसके जो भी हमने डिवाइसेस सीज किए हैं NCFL में उससे हम डिलीटेड डाटा निकाल रहे हैं। अगर उसमें और कोई भी वीडियोज आते हैं तो फिर उनकी भी जांच की जाएगी।